ਨਵੀਂ ਨਵੀਂ ਸੀ, ਬਾਰ੍ਹਵੀਂ ਕੀਤੀ, ਬਾਹਰ ਜਾਣ ਦਾ ਚਾਅ ਸੀ। ਕਨੇਡਾ ਵਾਲਿਆਂ ਦੀਆਂ ਫੋਟੋਆਂ ਦੇਖ ਲੱਗਦਾ ਸਭ ਕੁਝ ਇੱਥੇ ਪਿਆ ਸੀ। ਦੋ ਚਾਰ ਮਹੀਨੇ ਰੁੱਕ ਦਾਖਲਾ ਆਇਲਸ ਵੀ ਸੀ ਲੈ ਲਿਆ। ਇਜ਼ਾਮਾਰ ਪੱਲੇ ਨਹੀਂ ਸੀ ਪਿਆ, ਪਹਿਲੇ ਦੋ ਕੁ ਮਹੀਨੇ ਤਾਂ ਟੈਂਸਾਂ 'ਚ ਹੀ ਸੀ ਅੜਿਆ ਰਹਿ ਗਿਆ। ਇੱਕ ਘੰਟੇ ਦੀ ਰੀਡਿੰਗ ਵੇਲੇ ਮਲਟੀ ਚੋਇਸ ਬਹੁਤ ਉਲਝਾਉਂਦੇ ਸੀ, ਸਪੀਕਿੰਗ ਵੇਲੇ ਤਾਂ ਸਾਨੂੰ ਮੱਕੜ ਦੇ ਕਿਊ ਕਾਰਡ ਹੀ ਬਚਾਉਂਦੇ ਸੀ। ਨਵੇਂ ਨਵੇਂ ਕਨੈਕਟਰ ਸਿੱਖ ਕੇ ਰਾਈਟਿੰਗ ਦੇ ਵਿੱਚ ਲਾਉਣਾ, ਲਿਸਨਿੰਗ ਵੇਲੇ ਵੀ ਮਲਟੀ ਚੋਇਸ ਦੇ ਤੁੱਕੇ ਨਾਲ ਏ ਬੀ ਸੀ ਲਾਉਣਾ। ਜੇ ਕਿਤੇ ਮੋਕ ਟੈਸਟ ਦੇ ਵਿੱਚ 5.5 ਬੈਂਡ ਆਉਣਾ, ਅੱਧਾ ਬੈਂਡ ਤਾਂ ਬਈ ਇੰਸਟੀਟਿਊਟ ਵਾਲੇ ਘੱਟ ਦਿੰਦੇ ਆ, ਇਸੇ ਹੌਸਲੇ ਨਾਲ ਜਿਉਣਾ। ਚਲੋ ਕਰਦੇ ਕਰਾਉਂਦੇ ਡਿੱਗਦੇ ਢਹਿੰਦੇ ਬੈਂਡ ਵੀ ਆ ਗਏ, ਫਿਰ ਫਾਈਲ ਲਾਉਣ ਵੇਲੇ ਸਰਕਾਰੀ ਦਫ਼ਤਰਾਂ ਦੇ ਚੱਕਰ ਉਲਝਾ ਗਏ। ਅਖੀਰ ਪੰਗੇ ਲੈਂਦੇ ਕਰਦੇ ਜਹਾਜ਼ ਦੀ ਬਾਰੀ ਨੂੰ ਵੀ ਹੱਥ ਪਾਇਆ। ਨਵੇਂ ਨਵੇਂ ਜਦ ਕਨੇਡਾ ਆਇਆ, ਡੇਢ ਮਹੀਨਾ ਫਿਰ ਬ੍ਰੈਂਪਟਨ ਲਾਇਆ, ਫਿਰ ਕਿਤੇ ਜਾ ਕੇ ਜਦ ਕਿੰਗਸਟਨ ਨੂੰ ਪੈਰ ਪਾਇਆ, ਨਵਾਂ ਨਵਾਂ ਇੱਥੇ ਵੀ ਟਾਈਮ ਲੇਕ ਸਾਰੇ ਹੰਢਾਇਆ। ਇੰਡੀਆ ਬਹਿ ਕੇ ਸੋਚਦੇ ਸੀ ਕਨੇਡਾ ਜਾ ਕੇ ਪਿਆਰ ਪਾਵਾਂਗੇ, ਜਿਹਦੇ ਨਾਲ ਲਾਈ ਦਿਲ ਧੁੰਨ ਪਾਵਾਂਗੇ। ਚਲੋ ਸਹੇਲੀਆਂ ਮਿਲਣਾ ਬਹੁਤ ਮਿਲੀਆਂ, ਪਰ ਸਭ ਦੀ ਆਪਣਾ ਆਪਣੀ ਕਾਰਵਾਈ ਨਿਕਲੀ। ਕੋਈ ਕਮਿਟਡ, ਕੋਈ ਅੰਗੇਜ, ਕੋਈ ਸਾਲੀ ਪਹਿਲਾਂ ਹੀ ਵਿਆਹੀ ਨਿਕਲੀ।